ਹੁਸ਼ਿਆਰਪੁਰ ਦੇ ਹਲਕਾ ਮਕੇਰੀਆ ਦੇ ਵਿੱਚ ਦੇਰ ਰਾਤ ਕੁਝ ਅਣਪਛਾਤੇ ਵਿਅਕਤੀ ਸਥਾਨਕ ਬੱਸ ਸਟੈਂਡ 'ਤੇ ਸਥਿਤ ਧਾਰਮਿਕ ਸਥਾਨ 'ਤੇ ਨਵਜੰਮੇ ਬੱਚੇ ਨੂੰ ਛੱਡ ਕੇ ਚਲੇ ਗਏ। ਮੌਕੇ 'ਤੇ ਪਹੁੰਚੀ ਪੁਲਿਸ ਟੀਮ ਨੇ ਨਵਜੰਮੇ ਬੱਚੇ ਨੂੰ ਸਥਾਨਕ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਨਵਜੰਮੇ ਬੱਚੇ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਨਵਜੰਮੇ ਬੱਚੇ ਨੂੰ ਜਨਮ ਤੋਂ ਅੱਧੇ ਘੰਟੇ ਬਾਅਦ ਹੀ ਉੱਥੇ ਛੱਡ ਦਿੱਤਾ ਗਿਆ ਸੀ। ਡਾਕਟਰਾਂ ਮੁਤਾਬਿਕ ਨਵਜੰਮੇ ਬੱਚੇ ਦੀ ਸਿਹਤ ਠੀਕ ਹੈ। ਹਲਕਾ ਪੁਲਿਸ ਨੇ ਵੱਖ ਵੱਖ ਪਹਿਲੂਆਂ 'ਤੇ ਜਾਂਚ ਕਰ ਦਿੱਤੀ ਹੈ ਅਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ਼ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੁਰਜੀਤ ਸੋਨੂੰ ਦੇ ਨਾਲ ਕੈਮਰਾਮੈਨ ਗੁਰਪ੍ਰੀਤ ਗੋਪੀ ਦੀ ਰਿਪੋਰਟ। ਆਮ ਡਾਕਟਰ ਪਾਰੁਲ, ਸਿਵਲ ਹਸਪਤਾਲ ਮੁਕੇਰੀਆਂ। ਕੱਲ੍ਹ ਮੇਰੀ ਐਮਰਜੈਂਸੀ ਡਿਊਟੀ ਸੀ, ਰਾਤ 7:45 ਦੇ ਅਰਾਊਂਡ ਸਾਡੇ ਕੋਲ ਥੋੜ੍ਹੇ ਰਾਹਗੀਰ ਇੱਕ ਬਿਲਕੁਲ ਨਵਜੰਮੇ ਬੱਚੇ ਨੂੰ ਲੈ ਕੇ ਆਏ। ਬੇਬੀ ਬੋਏ ਸੀ, ਕੋਈ ਸ਼ਾਇਦ ਬੱਚੇ ਨੂੰ ਸੁੱਟ ਗਿਆ ਸੀ ਰਸਤੇ ਵਿੱਚ ਹੀ, ਅਤੇ ਅਸੀਂ ਬੱਚੇ ਨੂੰ ਦੇਖਿਆ। ਪੁਲਿਸ ਨੂੰ ਅਸੀਂ ਜੋ ਸਾਡੀ ਉਚਿਤ ਕਾਰਵਾਈ ਬਣਦੀ ਸੀ ਸਭ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮ ਕੀਤਾ। ਪੀਡੀਆਟ੍ਰੀਸ਼ੀਅਨ ਡਾਕਟਰ ਸਿਧਾਂਤ ਕਪਿਲਾ ਔਨ ਕਾਲ ਸੀ, ਉਹਨਾਂ ਨੂੰ ਬੁਲਾਇਆ। ਉਹਨਾਂ ਨੇ ਵੀ ਬੱਚੇ ਨੂੰ ਆ ਕੇ ਦੇਖਿਆ, ਅਸੈਸ ਕੀਤਾ ਅਤੇ ਕਿਹਾ ਕਿ ਬੱਚਾ ਬਿਲਕੁਲ ਹੈਲਦੀ ਹੈ, ਠੀਕ ਹੈ। ਬੱਚੇ ਦੀ ਕਰਾਈ ਨੋਰਮਲ ਸੀ, ਬੱਚਾ ਇਸ ਟਾਈਮ 'ਤੇ ਸਾਡੇ ਕੋਲ ਹੀ ਹੈ, ਹੈਲਦੀ ਹੈ, ਠੀਕ ਹੈ ਬਿਲਕੁਲ। ਆਪਣਾ ਗਰਭ ਛਪਾਉਣ ਦੀ ਖਾਤਰ ਉੱਥੇ ਸੁੱਟਿਆ ਹੋਇਆ ਜੀ, ਜੋ ਅਸੀਂ ਤੁਰੰਤ ਮਹਿਲਾ ਮਕੇਰੀਆਂ ਦੇ ਅਸ਼ਵਨੀ ਕੁਮਾਰ ਨੇ ਜਿਹੜਾ ਨਾਲ ਸਹਿਯੋਗ ਕਰਕੇ ਜੀ ਉਹ ਸਿਵਲ ਹਸਪੀਟਲ ਦਾਖਲ ਆਇਆ ਬੱਚੇ ਨੂੰ। ਬੱਚਾ ਬਿਲਕੁਲ ਤੰਦਰੁਸਤ ਆ ਤੇ ਲੜਕਾ ਵਾ, ਜਿਸ ਸੰਬੰਧੀ ਅਸੀਂ ਉਹ ਨਾਮਲੂ ਮੌਤ ਦੇ ਖਿਲਾਫ ਮੁਕੱਦਮਾ ਨੰਬਰ 254 ਅੰਡਰ ਸੈਕਸ਼ਨ 317 ਦੇ ਤਹਿਤ ਦਰਜ ਕਰਕੇ ਉਸ ਔਰਤ ਦੀ CCTV ਕੈਮਰੇ ਦੀ ਫੁਟੇਜ ਰਾਹੀਂ ਭਾਲ ਕਰ ਰਹੇ ਹਾਂ ਤੇ ਬੱਚਾ ਬਿਲਕੁਲ ਤੰਦਰੁਸਤ ਆ ਜੀ। ਸਰ ਜੇ ਗੱਲ ਕਰੀਏ ਤੇ ਪਤਾ ਲੱਗਿਆ ਕਿ ਕਈ ਅਡੋਪਟ ਕਰਨ ਵਾਸਤੇ ਬੱਚੇ ਨੂੰ। ਹਾਂਜੀ, ਇਸ ਸੰਬੰਧੀ ਸਾਡੇ ਕੋਲ ਕਈ ਵਿਅਕਤੀ ਆਏ ਆ ਤੇ ਜਿਹੜਾ ਵੀ ਬੱਚਾ ਸਾਨੂੰ ਦੇ ਦਿਓ, ਪਰ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਵੀ ਮਾਨਯੋਗ DC ਸਾਹਿਬ ਨਾਲ ਸੰਪਰਕ ਕਰਨ, ਉੱਥੇ ਆਪਣੀਆਂ ਐਪਲੀਕੇਸ਼ਨਾਂ ਦੇਣ ਤੇ ਅਸੀਂ ਜਿਹੜਾ ਆਪਣਾ ਪ੍ਰੋਪਰ ਚੈਨਲ ਮਾਨਯੋਗ SSP ਸਾਹਿਬ ਨੂੰ ਇੱਥੋਂ ਪੱਤਰ ਲਿਖ ਕੇ ਭੇਜ ਰਹੇ ਹਾਂ ਜੀ ਵੀ ਇਹ ਬੱਚੇ ਸੰਬੰਧੀ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਗਿਆ ਜੀ ਅਤੇ ਉਹ DC ਸਾਹਿਬ ਨੂੰ ਰਿਕੁਐਸਟ ਕਰਨਗੇ ਵੀ ਜਿਹੜਾ ਲੋੜਵੰਦ ਵਿਅਕਤੀ ਹੈਗਾ ਜਿਹੜਾ ਉਹਦੀ ਪਰਵਰਿਸ਼ ਕਰ ਸਕਦਾ ਗੋਦ ਲੈਣ ਲਈ ਤਿਆਰ ਆ ਅਤੇ ਉਹ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਸਪੁਰਦ ਕਰ ਦੇਣਗੇ, ਜੇ ਨਹੀਂ ਤਾਂ ਕਿਸੇ ਸੰਸਥਾ ਦੇ ਅਧੀਨ ਕਰਨਾ ਹੈ ਤਾਂ ਸੰਸਥਾ ਨੂੰ ਦੇ ਦੇਣਗੇ।